ਦੋਸਤੋ, ਸਲਮਾਨ ਅੱਜ ਕਰੈਮਿਕ ਦੇ ਕੰਮ ਤੇ ਮਤਲਬ ਪੱਥਰ ਦੇ ਕੰਮ ਤੇ ਲੱਗਿਆ ਹੋਇਆ ਹੈਗਾ। ਬਾਹਲਾ ਕੋਈ ਏਡਾ ਵੱਡਾ ਨਹੀਂ ਕੰਮ ਹੈਗਾ, ਛੋਟਾ ਹੀ ਆ ਕੰਮ। ਨਿੱਕੇ ਜਿਹੇ ਬਾਥਰੂਮ ਜਾਂ ਮਸ਼ੀਨ ਸਭ ਕੁਛ ਇਹਦੇ ਵਿੱਚ ਹੀ ਹੈ। ਨਿੱਕੇ ਜਿਹੇ ਬਾਥਰੂਮ ਹੈ, ਕੋਈ ਬਾਹਲਾ ਵੱਡਾ ਬਾਥਰੂਮ ਨਹੀਂ ਹੈਗਾ। ਬਾਕੀ ਉਸਤਾਦ ਵਧੀਆ ਕੰਮ ਕਰਦਾ ਸਾਡਾ। ਜਚਾ ਦੇਣਾ ਇਹ ਸੜਿਆ ਜਿਹਾ ਬਾਥਰੂਮ ਇਹ ਬੰਦੇ ਨੇ। ਟੂਟੀਆਂ ਟਾਟੀਆਂ ਦਾ ਵੀ ਆਪ ਹੀ ਕੰਮ ਕਰ ਲੈਂਦਾ ਗਾ, ਖੋਲੀ ਵੀ ਆ ਟੂਟੀਆਂ ਟਾਟੀਆਂ ਕਰਦਾ ਹੈ।